ਸਵੈਚ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਹਾਂ ਗੁਰਸ਼ਰਨ ਸਿੰਘ। ਜੇਕਰ ਤੁਸੀਂ ਟਰੱਕਿੰਗ ਇੰਡਸਟਰੀ ਦੇ ਨਾਲ ਜੁੜੇ ਹੋਏ ਹੋ ਤਾਂ ਇਸ ਵੀਡੀਓ ਨੂੰ ਧਿਆਨ ਨਾਲ ਤੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਕੱਲ੍ਹ ਕਾਰਗੋ ਥੈਫਟ ਤੇ ਫਰੇਟ ਸਕੈਮ ਬਹੁਤ ਜ਼ਿਆਦਾ ਵੱਧ ਗਏ ਨੇ। ਚਲੋ ਆਪਾਂ ਅੱਗੇ ਗੱਲ ਕਰਦੇ ਹਾਂ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ, ਪ੍ਰੈਜ਼ੀਡੈਂਟ ਟਰੰਪ ਵੱਲੋਂ ਆਪਣਾ ਅਹੁਦਾ ਸੰਭਾਲੇ ਹੋਏ ਲਗਭਗ 2 ਮਹੀਨੇ ਤੋਂ ਉੱਪਰ ਦਾ ਸਮਾਂ ਬੀਤ ਚੁੱਕਿਆ। ਉਹਨਾਂ ਵੱਲੋਂ ਬਹੁਤ ਸਾਰੇ ਜਿਹੜੇ ਐਗਜ਼ੀਕਿਊਟਿਵ ਆਰਡਰਸ ਹਰ ਰੋਜ਼ ਸਾਈਨ ਕੀਤੇ ਜਾਂਦੇ ਨੇ, ਔਰ ਬਹੁਤ ਸਾਰੇ ਜਿਹੜੇ ਲਾਜ਼ ਨੇ ਉਹਨਾਂ ਵਿੱਚ ਚੇਂਜਸ ਵੀ ਕੀਤੀਆਂ ਜਾ ਰਹੀਆਂ ਨੇ। ਜਿਸ ਤਰ੍ਹਾਂ ਇਮੀਗ੍ਰੇਸ਼ਨ ਹੈਗੀ ਆ, ਡੈਪੋਟੇਸ਼ਨ ਦਾ ਮਸਲਾ, ਦੂਸਰੀ ਜਿਹੜੀ ਕੰਟਰੀਜ਼ ਤੋਂ ਜਿੰਨੇ ਇੰਪੋਰਟ ਆਉਂਦੇ ਨੇ ਉਹਨਾਂ ਉੱਤੇ ਟੈਰਿਫ ਲਗਾਉਣ ਦਾ ਜਿਹੜਾ ਮਸਲਾ, ਔਰ ਹੋਰ ਬਹੁਤ ਸਾਰੇ ਜਿਹੜੇ ਮਸਲੇ ਨੇ। ਜਿਸ ਤਰ੍ਹਾਂ ਜਿਹੜੇ ਕਈ ਡਿਪਾਰਟਮੈਂਟ ਬੰਦ ਹੋ ਰਹੇ ਨੇ ਤੇ ਫੈਡਰਲ ਵਰਕਰਸ ਜਿਹੜੇ ਨੇ ਉਹ ਫਾਇਰ ਹੋ ਰਹੇ ਨੇ। ਉਹ ਸਾਰਿਆਂ ਦੇ ਚੱਲਦੇ ਥੋੜਾ ਅਮਰੀਕਾ ਦੀ ਜਿਹੜੀ ਇਕਨੋਮੀ ਆ ਉਹ ਸਲੋ ਪੇਸ ਤੇ ਚੱਲ ਰਹੀ ਆ, ਔਰ ਛਸ਼ੋ ਪੰਜ ਵਾਲਾ ਜਿਹੜਾ ਮਾਹੌਲ ਉਹ ਬਣਿਆ ਹੋਇਆ। ਹੁਣ ਆਪਾਂ ਗੱਲ ਕਰੀਏ ਟਰੱਕਿੰਗ ਦੀ। ਜ਼ਿਆਦਾਤਰ ਆਪਣੀ ਜਿਹੜੀ ਕਮਿਊਨਿਟੀ ਦੇ ਲੋਕ ਟਰਾਂਸਪੋਰਟੇਸ਼ਨ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਔਰ ਜਿਹੜਾ ਅਮਰੀਕਾ ਦੇ ਵਿੱਚ ਇੰਗਲਿਸ਼ ਨੂੰ ਜਿਹੜਾ ਉਹ ਓਫੀਸ਼ੀਅਲ ਦਰਜਾ ਦਿੱਤਾ ਗਿਆ। ਇੰਗਲਿਸ਼ ਤਾਂ ਪਹਿਲਾਂ ਵੀ ਕੰਪਲਸਰੀ ਸੀ, ਪਰ ਹੁਣ ਜਿਹੜਾ ਜਿੰਨੇ ਵੀ ਕੰਮਕਾਰ ਨੇ ਉਹ ਇੰਗਲਿਸ਼ ਦੇ ਵਿੱਚ ਹੋਇਆ ਕਰਨਗੇ। ਉਹਦਾ ਫਰਕ ਇਹ ਪਿਆ ਕਿ ਜਿਹੜੇ ਬਹੁਤ ਸਾਰੇ ਜਿੱਦਾਂ ਡਿਪਾਰਟਮੈਂਟਸ ਦੇ ਵਿੱਚ ਆਪਸ਼ਨ ਹੁੰਦੀ ਸੀ ਤੁਹਾਡੇ ਕੋਲ ਦੂਸਰੀਆਂ ਭਾਸ਼ਾਵਾਂ ਦੇ ਵਿੱਚ ਜਿਹੜੇ ਸਰਕਾਰੀ ਕੰਮਕਾਜ ਕਰਨ ਦੀ, ਉਹ ਸਾਰੀ ਖਤਮ ਕਰ ਦਿੱਤੀ ਜਾਊਗੀ ਤੇ ਸਿਰਫ ਜਿਹੜਾ ਇੰਗਲਿਸ਼ ਦੇ ਵਿੱਚ ਸਾਰੇ ਕੰਮ ਹੋਇਆ ਕਰਨਗੇ। ਔਰ ਬਹੁਤ ਸਾਰੀਆਂ ਜਿਹੜੀਆਂ ਸਟੇਟਸ ਨੇ ਉਹ ਇਸ ਚੀਜ਼ ਨੂੰ ਲਾਗੂ ਕਰਨ ਦੇ ਵਿੱਚ ਸਖਤੀ 'ਚ ਲੱਗੀਆਂ ਹੋਈਆਂ ਨੇ, ਜਿਹਦੇ ਵਿੱਚ ਜਿਸ ਤਰ੍ਹਾਂ ਅਰਕਾਨਸਾਸ ਸਟੇਟ ਦੇ ਵਿੱਚ ਇੱਕ ਜਿਹੜਾ ਬਿੱਲ ਲਿਆਂਦਾ ਜਾ ਰਿਹਾ, ਸਿਕਿਉਰ ਰੋਡਸ ਤੇ ਸੇਫ ਟਰੱਕਿੰਗ ਐਕਟ ਜਿਹੜਾ 2025 ਉਹ ਇੰਟਰੋਡਿਊਸ ਕੀਤਾ ਜਾ ਰਿਹਾ। ਉਹਦੇ ਵਿੱਚ ਜਿਹੜਾ CDL ਡਰਾਈਵਰ ਲਾਇਸੈਂਸ ਹੋਲਡਰ ਆ ਉਹਨੂੰ ਜਿਹੜੀ ਇੰਗਲਿਸ਼ ਆਉਣੀ ਬਹੁਤ ਜ਼ਰੂਰੀ ਆ। ਇੰਗਲਿਸ਼ ਦੇ ਟੈਸਟ ਨਾ ਆਉਣ ਤੇ ਨਾ ਪਾਸ ਕਰਨ ਤੇ ਉਹਦਾ CDL ਰੱਦ ਵੀ ਕੀਤਾ ਜਾ ਸਕਦਾ, ਜੁਰਮਾਨਾ ਵੀ ਹੋ ਸਕਦਾ, ਉਹਨੂੰ ਸਜ਼ਾ ਵੀ ਹੋ ਸਕਦੀ ਆ। ਅਤੇ ਹੋਰ ਬਹੁਤ ਸਾਰੇ ਜਿਹੜੇ ਟਰਾਂਸਪੋਰਟੇਸ਼ਨ ਦੇ ਸੰਬੰਧ ਦੇ ਵਿੱਚ ਉਹਨਾਂ ਵੱਲੋਂ ਕਈ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਨ ਦੀ ਜਿਹੜੀ ਉਹਨਾਂ ਵੱਲੋਂ ਪੇਸ਼ਕਸ਼ ਰੱਖੀ ਗਈ। ਟਰੱਕਿੰਗ ਇੰਡਸਟਰੀ ਵਿੱਚ ਬਹੁਤ ਸਾਰੇ ਜਿਹੜੇ ਲੋਕ ਸਿਰਫ ਉਹ ਆਪਣੀ ਕਮਿਊਨਿਟੀ ਦੇ ਨਹੀਂ, ਬਹੁਤ ਸਾਰੀਆਂ ਕੰਟਰੀਜ਼ ਤੋਂ ਅੱਡ ਕੰਟਰੀਜ਼ ਤੋਂ ਲੋਕ ਜਿਹੜੇ ਆ ਕੇ ਇੱਥੇ ਵਸੇ ਨੇ, ਉਹ ਟਰੱਕਿੰਗ ਦੇ ਇਸ ਬਿਜ਼ਨਸ 'ਚ ਲੱਗੇ ਹੋਏ ਨੇ। ਔਰ ਬਹੁਤ ਸਾਰੇ ਲੋਕ ਐਸੇ ਨੇ ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੂੰ ਪ੍ਰੋਬਲਮ ਹੈਗੀ ਆ, ਨਾ ਉਹ ਪੜ੍ਹ ਸਕਦੇ ਨੇ, ਨਾ ਲਿਖ ਸਕਦੇ ਨੇ, ਨਾ ਉਹ ਚੰਗੀ ਤਰ੍ਹਾਂ ਬੋਲ ਸਕਦੇ ਨੇ। ਇਹ ਮੇਰੇ ਨਾਲ ਬਹੁਤ ਵਾਰੀ ਇੱਥੇ ਮੈਂ ਦੇਖਿਆ, ਬੰਦੇ ਆ ਜਾਂਦੇ ਆ, ਉਹਨਾਂ ਨੂੰ ਕੋਈ ਇੱਕ ਵੀ ਇੰਗਲਿਸ਼ ਦਾ ਲਫ਼ਜ਼ ਨਹੀਂ ਆਉਂਦਾ। ਤੇ ਇਹ ਜਿਹੜਾ ਜੇ ਆਪਾਂ ਗੱਲ ਕਰੀਏ ਜਿਸ ਤਰ੍ਹਾਂ FMCSA ਦੀ ਜਿਹੜੀ ਗਾਈਡਲਾਈਨ ਆ, ਉਹਦੇ ਮੁਤਾਬਕ ਜਿਹੜਾ CDL ਲਾਇਸੈਂਸ ਹੋਲਡਰ ਆ ਉਹਨੂੰ ਇੰਗਲਿਸ਼ ਆਉਣੀ ਬਹੁਤ ਜ਼ਰੂਰੀ ਆ, ਤਾਂ ਕਿ ਉਹ ਜਿਹੜੇ ਰੋਡ ਦੇ ਉੱਤੇ ਸਾਈਨ ਪੜ੍ਹ ਸਕੇ, ਲੋਕਾਂ ਨਾਲ ਰਾਬਤਾ ਕਾਇਮ ਕਰ ਸਕੇ, ਜਾਂ ਕਿਸੇ ਵੀ ਅਣਸੁਖਾਵੀਂ ਘਟਨਾ ਦੇ ਵਿੱਚ ਉਹ ਲਾਅ ਇਨਫੋਰਸਮੈਂਟ ਏਜੰਸੀਜ਼ ਦੇ ਨਾਲ ਗੱਲਬਾਤ ਕਰ ਸਕੇ। ਔਰ ਜਿਹੜੇ ਇੰਗਲਿਸ਼ ਨਹੀਂ ਜਾਣਦੇ ਉਹਨਾਂ ਲੋਕਾਂ ਦਾ CDL ਬਚਣਾ ਬਹੁਤ ਮੁਸ਼ਕਲ ਹੋ ਜਾਊਗਾ। ਹੁਣ ਜਿਹੜੇ ਆਪਾਂ ਵਰਕ ਪਰਮਿਟ ਵਾਲੇ ਜਿਹੜੇ ਇਮੀਗ੍ਰੈਂਟਸ ਨੇ, ਉਹਨਾਂ ਦੇ ਜਿਹੜੇ CDL ਆ ਕੇ ਬਣਾਉਂਦੇ ਸੀ, ਉਹਨਾਂ ਨੂੰ CDL ਨਾ ਦੇਣ ਦਾ ਵੀ ਇੱਕ ਜਿਹੜੀ ਗੱਲ ਉਹ ਚੱਲ ਰਹੀ ਆ। ਕਿਉਂਕਿ ਪਿੱਛੇ ਬਹੁਤ ਵੱਡਾ ਇੱਕ ਉਹਦਾ ਕਾਰਨ ਇਹ ਹੈਗਾ ਕਿ ਜਦੋਂ ਲੋਕ ਇੱਥੇ ਬੜੀ ਵੱਡੀ ਤਾਦਾਦ ਦੇ ਵਿੱਚ ਆਏ, ਉਹਨਾਂ ਵੱਲੋਂ ਵਰਕ ਪਰਮਿਟ ਜਦੋਂ ਲੈ ਕੇ ਤੇ ਨਾਲ ਦੀ ਨਾਲ ਬਿਨਾਂ ਟ੍ਰੇਨਿੰਗ ਲਏ ਉਹ ਟਰੱਕਾਂ ਦੇ ਉੱਤੇ ਚੜ੍ਹ ਗਏ ਤੇ ਉਹਨਾਂ ਵੱਲੋਂ ਬਹੁਤ ਵੱਡੇ ਐਕਸੀਡੈਂਟ ਕੀਤੇ ਗਏ। ਉਹਨਾਂ ਐਕਸੀਡੈਂਟ ਦੇ ਕਾਰਨ ਜਿਸ ਤਰ੍ਹਾਂ ਬਹੁਤ ਇੰਸ਼ੋਰੈਂਸ ਵੱਡੇ ਕਲੇਮ ਵੀ ਹੋਏ, ਔਰ ਬਹੁਤ ਸਾਰੇ ਜਿਹੜੇ ਇੰਸ਼ੋਰੈਂਸ ਕਲੇਮ ਡਿਨਾਈ ਵੀ ਹੋ ਗਏ।
ਔਰ ਬਹੁਤ ਸਾਰੀਆਂ ਕੰਪਨੀਆਂ ਇਸ ਚੱਕਰ ਦੇ ਵਿੱਚ ਸ਼ਟਡਾਊਨ ਵੀ ਹੋਈਆਂ ਨੇ। ਔਰ ਇਹ ਸਾਰਿਆਂ ਦੇ ਮਸਲਿਆਂ ਦੇ ਚੱਲਦੇ ਜਿਹੜਾ CDL ਲਾਇਸੈਂਸ ਦੇ ਉੱਤੇ ਵੀ ਬਹੁਤ ਵੱਡੀ ਇਹ ਉਹ ਲਾਉਣ ਜਾ ਰਹੇ ਨੇ, ਤਾਂ ਕਿ ਟ੍ਰੇਨਡ ਬੰਦਾ ਹੀ ਉਹ CDL ਲਾਇਸੈਂਸ ਲਵੇ। ਹੁਣ ਅੱਗੇ ਗੱਲ ਕਰਦੇ ਹਾਂ ਟੈਰਿਫ ਦੇ ਚੱਲਦੇ ਆ, ਜਿੱਦਾਂ ਸਲੋ ਇਕੋਨਮੀ ਆ, ਚੀਪ ਫਰੇਟ ਹੈਗਾ, ਵੱਧ ਰਹੀ ਫਿਊਲ ਕਾਸਟ, ਇੰਸ਼ੋਰੈਂਸ ਕਾਸਟ ਜਿਹੜੀ ਵੱਧ ਰਹੀ ਆ, ਰਿਪੇਅਰ ਦੀ ਕਾਸਟ ਵੱਧ ਰਹੀ ਆ, ਜਿਹੜੇ ਇਕਵਿਪਮੈਂਟ ਦੇ ਉਹ ਮਹਿੰਗੇ ਹੋ ਰਹੇ ਨੇ। ਇਹਦੇ ਨਾਲ ਜਿਹੜੀ ਟਰੱਕਿੰਗ ਦੀ ਇੰਡਸਟਰੀ ਦੀ ਜਿਹੜੀ ਹਾਲਤ ਆ ਥੋੜ੍ਹੀ ਤਰਸਯੋਗ ਬਣੀ ਹੋਈ ਹੈ, ਅਤੇ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਨੇ ਉਹ ਸ਼ਟਡਾਊਨ ਵੀ ਹੋ ਰਹੀਆਂ ਨੇ। ਜੇ ਆਪਾਂ 2023 ਦਾ ਜਿਹੜਾ ਅੰਕੜਾ ਲਾਈਏ ਤਾਂ ਲਗਭਗ 88,000 ਦੇ ਕਰੀਬ ਜਿਹੜੀਆਂ ਛੋਟੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਬੰਦ ਹੋ ਚੁੱਕੀਆਂ ਨੇ। ਔਰ ਅੱਜ ਦੀ ਤਰੀਕ ਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਬੜੀ ਦਿੱਕਤ ਆ ਰਹੀ ਆ, ਔਰ ਬਹੁਤ ਵੱਡੀਆਂ ਜਿਹੜੀਆਂ ਕੰਪਨੀਆਂ ਨੇ ਉਹ ਆਪਣੇ ਫਲੀਟ ਨੂੰ ਡਾਊਨ ਸਾਈਜ਼ ਕਰਨ 'ਚ ਲੱਗੀਆਂ ਹੋਈਆਂ, ਤਾਂ ਕਿ ਉਹ ਆਪਣਾ ਜਿਹੜਾ ਖਰਚਾ ਉਹਨੂੰ ਘਟਾ ਸਕਣ। ਸੋ ਇਹ ਸਾਰੇ ਮਸਲਿਆਂ ਦੇ ਚੱਲਦੇ ਜਿਹੜਾ ਪਹਿਲਾਂ ਤੋਂ ਹੀ ਜਿਹੜੀ ਇਹ ਇੰਡਸਟਰੀ ਆ, ਟਰਾਂਸਪੋਰਟੇਸ਼ਨ ਇੰਡਸਟਰੀ ਜਿਹੜੀ ਖਸਤਾ ਹਾਲਤ ਵਿੱਚ ਚੱਲ ਰਹੀ ਸੀ, ਇਸ ਇੰਡਸਟਰੀ ਨੂੰ ਇੱਕ ਹੋਰ ਬਹੁਤ ਵੱਡੀ ਜਿਹੜੀ ਸਮੱਸਿਆ ਆ ਰਹੀ ਆ ਉਹ ਹੈਗੀ ਆ ਕਾਰਗੋ ਥੈਫਟ ਦੀ ਤੇ ਕਾਰਗੋ ਸਕੈਮਸ ਦੀ। ਉਹਦੇ ਨਾਲ ਫਰਕ ਇਹ ਪੈਂਦਾ ਵੀ ਕਈ ਵਾਰੀ ਉਹ ਕਿਸੇ ਕੈਰੀਅਰ ਦੀ ID ਦੇ ਉੱਤੇ ਲੋਡ ਬੁੱਕ ਕਰ ਲਿਆ ਜਾਂਦਾ ਤੇ ਕਲੇਮ ਜਿਹੜਾ ਉਹ ਲੋਡ ਸਕੈਮ ਹੋ ਜਾਂਦਾ, ਤੇ ਜਿਹੜਾ ਕਲੇਮ ਆ ਉਹ ਕੈਰੀਅਰ ਦੇ ਗਲ ਪੈ ਜਾਂਦਾ। ਤੇ ਕੈਰੀਅਰ ਨੂੰ ਦਿੱਕਤ ਇਹ ਆਉਂਦੀ ਹੈ ਕਿ ਉਹ ਦੁਬਾਰਾ ਜਦੋਂ ਉਹਨੂੰ ਇੰਸ਼ੋਰੈਂਸ ਲੈਣ ਦੇ ਵਿੱਚ ਬਹੁਤ ਵੱਡਾ ਮਸਲਾ ਹੋ ਜਾਂਦਾ। ਕਈ ਵਾਰੀ ਤਾਂ ਇੰਸ਼ੋਰੈਂਸ ਜਿਹੜੀ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਆ, ਔਰ ਕਈ ਵਾਰੀ ਮਿਲਦੀ ਵੀ ਨਹੀਂ। ਸੋ ਉਹਨਾਂ ਨੂੰ ਫਿਰ ਉਹ ਬਿਜ਼ਨਸ ਤੋਂ ਜਿਹੜਾ ਆਪਣਾ ਉਹਨੂੰ ਬੰਦ ਕਰਨਾ ਪੈਂਦਾ। ਔਰ ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲ ਰਿਹਾ, ਜ਼ਿਆਦਾਤਰ ਜਿਹੜੇ ਲੋਡ ਨੇ ਉਹ ਔਨਲਾਈਨ ਬੁੱਕ ਕੀਤੇ ਜਾਂਦੇ ਨੇ ਜਾਂ ਈਮੇਲ ਰਾਹੀਂ ਬੁੱਕ ਕੀਤੇ ਜਾਂਦੇ ਨੇ। ਔਰ ਜਿਵੇਂ ਜਿਵੇਂ ਜਿਹੜੀ ਟੈਕਨੋਲੋਜੀ ਬਦਲ ਰਹੀ ਆ, ਉਸ ਦੇ ਨਾਲ ਜਿਹੜਾ ਠੱਗੀ ਦਾ ਤਰੀਕਾ, ਜਿਹੜੇ ਸਕੈਮ ਕਰਨ ਦੇ ਤਰੀਕੇ, ਉਹ ਦਿਨੋਂ ਦਿਨ ਉਹ ਵੀ ਨਵੇਂ ਨਵੇਂ ਢੰਗ ਤਰੀਕਿਆਂ ਦੇ ਨਾਲ ਆਪਣੇ ਮਾਰਕੀਟ ਦੇ ਵਿੱਚ ਉਹ ਠੱਗੀ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਜਿਸ ਤਰ੍ਹਾਂ ਅੱਜ ਕੱਲ੍ਹ ਤੁਸੀਂ ਸਾਰੇ ਨੋਟਿਸ ਕਰਦੇ ਹੋਵੋਗੇ ਕਿ ਜਿਹੜੇ ਲੋਡ ਬੋਰਡਸ ਦੇ ਉੱਤੇ ਕਈ ਵਾਰੀ ਬਹੁਤ ਜ਼ਿਆਦਾ ਆਊਟਰੇਜਸ ਰੇਟ ਪੋਸਟ ਹੁੰਦੇ ਨੇ, ਜਾਂ ਜਾਣੀ ਬਹੁਤ ਜ਼ਿਆਦਾ ਮਹਿੰਗੇ ਲੋਡ ਲੱਗੇ ਹੁੰਦੇ ਨੇ। ਜੇਕਰ ਤੁਸੀਂ ਉਹਨਾਂ ਸਾਰੇ ਜਿਹੜੇ ਲੋਡ ਨੇ ਉਹਨਾਂ ਨੂੰ ਧਿਆਨ ਨਾਲ ਦੇਖੋ, ਉਹ ਜਿਹੜੀਆਂ ਫੇਕ ਲੋਡ ਹੁੰਦੇ ਨੇ, ਕਿਉਂਕਿ ਕਿਸੇ ਦੀ ID ਹੈਕ ਕਰਕੇ ਫਿਸ਼ਿੰਗ ਜਿਹੜੀ ਈਮੇਲ ਆ ਜਾਂ ਫੇਕ ਈਮੇਲ ਦੇ ਨਾਲ ਉੱਥੇ ਪੋਸਟ ਕੀਤਾ ਜਾਂਦਾ। ਤੇ ਬਹੁਤ ਵਾਰੀ ਕੀ ਹੁੰਦਾ ਕਿ ਜਿਹੜੇ ਕੈਰੀਅਰ ਨੇ ਉਹ ਲਾਲਚ ਦੇ ਵਿੱਚ ਆ ਕੇ ਉਹ ਲੋਡ ਜਿਹੜਾ ਉਹ ਚੱਕ ਲੈਂਦੇ ਨੇ। ਅੱਛਾ, ਉਹ ਲੋਡ ਚੱਕਣ ਤੋਂ ਬਾਅਦ ਜਦੋਂ ਡਿਲੀਵਰ ਕਰਦੇ ਨੇ ਤਾਂ ਜਿਹੜਾ ਸਕੈਮਰ ਹੈਗਾ ਉਹ ਜਾਂ ਤਾਂ ਫਿਊਲ ਐਡਵਾਂਸ ਲੈ ਕੇ ਆਪਣਾ ਗਾਇਬ ਹੋ ਜਾਂਦਾ, ਜਾਂ ਉਹ ਕੀ ਕਰਦਾ ਕੁਇਕ ਪੇ ਲੈ ਲੈਂਦਾ, ਤੇ ਉਹਦੇ ਵਿੱਚ ਕੀ ਹੈ ਜਿਹੜਾ ਕੈਰੀਅਰ ਆ ਉਹ ਘਾਟੇ 'ਚ ਰਹਿ ਜਾਂਦਾ। ਸਾਡੇ ਨਾਲ ਵੀ ਕਈ ਵਾਰੀ ਇਸ ਤਰ੍ਹਾਂ ਦਾ ਜਿਹੜਾ ਸਿਲਸਿਲਾ ਹੋਇਆ। ਅਸੀਂ ਲੋਡ ਚੱਕ ਲਿਆ, ਪਰ ਲੋਡ ਚੱਕਣ ਤੋਂ ਬਾਅਦ ਅਸੀਂ ਡਿਲੀਵਰ ਨਹੀਂ ਕੀਤਾ, ਪਰ ਉਸ ਡਿਲੀਵਰ ਕਰਨ ਤੋਂ ਪਹਿਲਾਂ ਅਸੀਂ ਸਾਰੇ ਪਾਸੇ ਕਨਫਰਮ ਕੀਤਾ ਕਿ ਇਹ ਲੋਡ ਕਿਹਦਾ। ਉਹ ਵਾਕਈ ਕਿਸੇ ਹੋਰ ਦਾ ਲੋਡ ਸੀ, ਤੇ ਉਹਦੇ 'ਚ ਸਾਡਾ ਲਾਈਕ ਨੁਕਸਾਨ ਨਹੀਂ ਹੋਇਆ, ਅਸੀਂ ਬਚ ਗਏ। ਪਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਇੰਨੇ ਲੱਕੀ ਨਹੀਂ ਹੁੰਦੇ, ਉਹ ਧੋਖਾ ਖਾ ਜਾਂਦੇ ਨੇ। ਜ਼ਿਆਦਾਤਰ ਜੋ ਸਿੰਗਲ ਓਨਰ ਆਪਰੇਟਰਸ ਨੇ, ਉਹ ਕਿਉਂਕਿ ਉਹਨਾਂ ਨੇ ਟਰੱਕ ਵੀ ਚਲਾਉਣਾ ਹੁੰਦਾ, ਈਮੇਲਸ ਕਈ ਵਾਰੀ ਦੇਖਣ ਦਾ ਟਾਈਮ ਨਹੀਂ ਲੱਗਦਾ। ਤੇ ਇਹ ਬਹੁਤ ਜ਼ਰੂਰੀ ਆ ਕਿ ਤੁਸੀਂ ਜਦੋਂ ਵੀ ਕੋਈ ਲੋਡ ਬੁੱਕ ਕਰਨਾ, FMCSA ਦੀ ਵੈਬਸਾਈਟ 'ਤੇ ਜਾ ਕੇ ਚੈੱਕ ਕਰੋ ਕਿ ਜਿਸ ਦੇ ਨਾਲ ਤੁਸੀਂ ਲੋਡ ਬੁੱਕ ਕੀਤਾ ਕਿ ਉਹ ਉਹਨਾਂ ਦਾ ਰਿਪਰੈਜ਼ੈਂਟੇਟਿਵ ਆ, ਕਿਤੇ ਉਹ ਬੰਦਾ ਕੋਈ ਠੱਗ ਤਾਂ ਨਹੀਂ। ਕਈ ਵਾਰੀ ਕੀ ਹੁੰਦਾ, ਜਿਹੜੇ ਲੋਡ ਕਿਸੇ ਕੈਰੀਅਰ ਦੀ ID 'ਤੇ ਚੱਕ ਕੇ ਕਿਸੇ ਬ੍ਰੋਕਰ ਦੀ ID 'ਤੇ ਪੋਸਟ ਹੁੰਦਾ, ਉਹ ਵੀ ਜਾਲੀ ਹੁੰਦਾ, ਔਰ ਉਹਨੂੰ ਡਬਲ ਬ੍ਰੋਕਰਿੰਗ ਕਰਕੇ ਦੂਸਰੇ ਕੈਰੀਅਰ ਨੂੰ ਵੇਚ ਦਿੱਤਾ ਜਾਂਦਾ। ਤੇ ਉਸ ਤੋਂ ਫਿਰ ਜਿਹੜਾ ਕਸਟਮਰ ਆ ਉਹ ਤੋਂ ਫਿਊਲ ਐਡਵਾਂਸ ਲੈ ਕੇ ਜਿਹੜੇ ਸਕੈਮਰ ਆ ਉਹ ਗਾਇਬ ਹੋ ਜਾਂਦੇ ਨੇ। ਸੋ ਇਹਨਾਂ ਚੀਜ਼ਾਂ ਤੇ ਅੱਜ ਕੱਲ੍ਹ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਅੱਜ ਕੱਲ੍ਹ ਇੱਕ ਨਵਾਂ ਜਿਹੜਾ ਸਕੈਮ ਚੱਲ ਰਿਹਾ, ਜਿਸ ਤੋਂ ਮੈਂ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਾਉਣਾ ਚਾਹੁੰਦਾ, ਉਹ ਹੈਗਾ ਕਿ
ਸਪੂਫਿੰਗ ਜਿਹੜੇ ਫੋਨ ਕਾਲਸ ਤੇ ਆਇਡੈਂਟੀਟੀ ਥੈਫਟ ਹੁੰਦੀ ਆ। ਸਪੂਫਿੰਗ ਫੋਨ ਕਾਲਸ ਦਾ ਮਤਲਬ ਇਹ ਹੈ ਕਿ ਜਿਸ ਤਰ੍ਹਾਂ ਤੁਹਾਨੂੰ ਕੋਈ ਕਾਲ ਆਉਂਦੀ ਆ, ਉਹਦੇ ਤੇ ਜਿਹੜੀ ਕਾਲਰ ਆਈਡੀ ਆ, ਉਹਦੇ ਤੇ ਕਿਸੇ ਵੀ ਬੈਂਕ ਜਾਂ ਕਿਸੇ ਬ੍ਰੋਕਰ ਦਾ ਜਾਂ ਕਿਸੇ ਹੋਰ ਕੰਪਨੀ ਦਾ ਉਹਦੇ ਤੇ ਨਾਂ ਹੁੰਦਾ, ਔਰ ਤੁਹਾਨੂੰ ਇਹ ਲੱਗਦਾ ਕਿ ਇਹ ਜੈਨੂਨ ਕਾਲ ਆ। ਕਈ ਵਾਰੀ ਉਹ ਤੁਹਾਡੀ ਇਨਫੋਰਮੇਸ਼ਨ ਜਾਂ ਹੋਰ ਉਹ ਤੁਹਾਨੂੰ ਤੁਹਾਡਾ ਲਿੰਕ ਭੇਜ ਕੇ ਤੋਂ ਤੁਹਾਡਾ ਕੰਪਿਊਟਰ ਵੀ ਹੈਕ ਹੋ ਸਕਦਾ, ਈਮੇਲ ਵੀ ਹੈਕ ਹੋ ਸਕਦੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹਦੇ ਤੇ ਬਹੁਤ ਧਿਆਨ ਰੱਖਣ ਦੀ ਲੋੜ ਆ ਕਿ ਜਦੋਂ ਵੀ ਕੋਈ ਫੋਨ ਕਾਲ ਆਉਂਦੀ ਆ, ਤੁਸੀਂ ਉਹਨੂੰ ਬੜੇ ਤਰੀਕੇ ਨਾਲ ਦੇਖੋ, ਦੁਬਾਰਾ ਕਨਫਰਮ ਕਰੋ ਕਿ ਇਹ ਸਕੈਮਰ ਜਿਹੜਾ ਤੁਹਾਨੂੰ ਸਕੈਮ ਨਾ ਕਰ ਸਕਣ। ਇਹਦੇ 'ਚ ਜ਼ਿਆਦਾਤਰ ਤਾਂ ਇਹ ਹੈ ਕਿ ਜਿਹੜੀ ਈਮੇਲਸ ਹੁੰਦੀਆਂ ਨੇ ਨਾ, ਉਹਦੇ ਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਆ, ਕਿਉਂਕਿ ਜੇ ਤੁਸੀਂ ਈਮੇਲ ਨੂੰ ਕਲਿੱਕ ਕਰਨ ਤੋਂ ਪਹਿਲਾਂ ਉਹਦੇ ਕਰਸਰ ਤੇ ਜਾਓਗੇ ਤੇ ਤੁਹਾਨੂੰ ਲਗਭਗ ਪਤਾ ਲੱਗ ਜੂ ਕਿ ਇਹ ਈਮੇਲ ਜਿਹੜੀ ਹੈ ਇਹ ਫੇਕ ਹੈਗੀ ਹੈ। ਸਕੈਮਰ ਜਿਹੜੇ ਆ ਨਾ, ਉਹ ਕੈਰੀਅਰ ਦੀ ਆਈਡੀ ਜਿੱਦਾਂ MC ਨੰਬਰ ਜਾਂ DOT ਨੰਬਰ ਨਾਲ ਠੱਗੀ ਮਾਰ ਕੇ ਲੋਡ ਚੱਕ ਲੈਂਦੇ ਨੇ, ਕੈਸ਼ ਐਡਵਾਂਸ ਲੈ ਕੇ, ਤੇ ਉਹ ਆਪਣਾ ਫਿਊਲ ਲਾਈਕ ਕੈਸ਼ ਐਡਵਾਂਸ ਫਿਊਲ ਲਈ ਲੈ ਲੈਂਦੇ ਨੇ। ਉਸ ਤੋਂ ਬਾਅਦ ਉਹ ਗਾਇਬ ਹੋ ਜਾਣੇ। ਇਹ ਆਮ ਜੀ ਗੱਲ ਹੋ ਗਈ ਅੱਜ ਕੱਲ੍ਹ। ਜਿਹੜੀ ਕੈਰੀਅਰ ਦੀ ਆਈਡੀ, DOT ਨੰਬਰ ਜਾਂ ਫੋਨ ਨੰਬਰ ਜੋ FMCSA ਦੀ ਵੈਬਸਾਈਟ ਤੇ ਤੁਸੀਂ ਆਸਾਨੀ ਨਾਲ ਉੱਥੋਂ ਲੱਭ ਜਾਂਦਾ, ਤੇ ਕੈਰੀਅਰ ਦੇ ਈਮੇਲ ਦੇ ਵਿੱਚ ਮਾਮੂਲੀ ਜਿਹਾ ਫਰਕ ਪਾ ਕੇ ਤੇ ਤੁਸੀਂ ਕੋਈ ਵੀ ਲੋਡ ਜਿਹੜਾ ਉਹ ਬੜੇ ਆਸਾਨੀ ਤਰੀਕੇ ਨਾਲ ਬੁੱਕ ਕੀਤਾ ਜਾ ਸਕਦਾ। ਕਈ ਵਾਰੀ ਕਿਸੇ ਕੈਰੀਅਰ ਦੀ ਆਈਡੀ ਵਰਤ ਕੇ ਲੋਡ ਵੀ ਚੱਕ ਲਿਆ ਜਾਂਦਾ, ਤੇ ਓਪਨ ਮਾਰਕੀਟ ਦੇ ਵਿੱਚ ਉਹ ਵੇਚ ਵੀ ਦਿੱਤਾ ਜਾਂਦਾ। ਇਸ ਤਰ੍ਹਾਂ ਦਾ ਪਿੱਛੇ 2024 ਨਵੰਬਰ ਦੇ ਵਿੱਚ ਜਿਹੜੀ ਲਾਅ ਐਨਫੋਰਸਮੈਂਟ ਏਜੰਸੀਜ਼ ਵੱਲੋਂ ਇੱਕ ਮਲਟੀ ਮਿਲੀਅਨ ਜਿਹੜਾ ਕਾਰਗੋ ਥੈਫਟ ਰਿੰਗ ਦਾ ਜਿਹੜਾ ਉਹਨਾਂ ਨੇ ਪਰਦਾਫਾਸ਼ ਕੀਤਾ ਸੀ, ਤੇ ਉਸ ਜਿਹੜਾ ਆਰਗੇਨਾਈਜ਼ਡ ਥੈਫਟ ਗੈਂਗ ਸੀਗਾ, ਉਹਦੇ ਤਕਰੀਬਨ 7 ਦੇ ਕਰੀਬ ਜਿਹੜੇ ਮੈਂਬਰ ਸੀਗੇ ਉਹ ਅਰੈਸਟ ਕੀਤੇ ਸੀ, ਤੇ ਮਿਲੀਅਨਸ ਆਫ ਡਾਲਰ ਦਾ ਜਿਹੜਾ ਉਹਨਾਂ ਨੇ ਜਿਹੜਾ ਉੱਥੋਂ ਲੋਡ ਰਿਕਵਰ ਕੀਤੇ ਸੀ। ਉਹ ਜਿਸ ਤਰ੍ਹਾਂ ਟੈਕਸਸ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਡੈਲਸ, ਲੈਨਕਾਸਟਰ, ਅਰਲਿੰਗਟਨ, ਗ੍ਰੇਪਵਾਈਨ, ਫੋਰਟ ਵਰਥ ਤੇ ਹੋਰ ਬਹੁਤ ਛੋਟੇ ਵੱਡੇ ਜਿਹੜੇ ਸ਼ਹਿਰ ਸੀਗੇ, ਉਹਨਾਂ ਦੇ ਵਿੱਚ ਉਹ ਆਪਰੇਟ ਕਰਦੇ ਸੀ। ਪਰ ਬਹੁਤ ਹੈਰਾਨੀ ਦੀ ਗੱਲ ਸੀ ਕਿ ਉਹਨਾਂ ਨੇ ਵੇਅਰ ਹਾਊਸ ਵੀ ਕਿਰਾਏ ਤੇ ਲੈ ਰੱਖਿਆ ਸੀ, ਜਿੱਥੇ ਜਾ ਕੇ ਉਹ ਆਪਣਾ ਲੋਡ ਜਿਹੜਾ ਅਨਲੋਡ ਕਰਦੇ ਸੀ। ਔਰ ਬਹੁਤ ਸਾਰੇ ਜਿਹੜੇ ਇਕਵਿਪਮੈਂਟ ਸੀਗੇ ਉਹ ਚੋਰੀ ਦੇ ਵੀ ਸੀਗੇ। ਆਹ ਜਿਹੜੀ ਇੱਕ ਰੀਸੈਂਟ ਹੁਣੇ ਤੁਹਾਨੂੰ ਜਿਹਦੀ ਮੈਂ ਗੱਲ ਕਰਨ ਲੱਗਿਆ, ਜਿਹੜੇ ਨਵੇਂ ਸਕੈਮ ਦੀ, 18 ਮਾਰਚ ਆ, ਥੋੜ੍ਹੇ ਦਿਨਾਂ ਦੀ ਗੱਲ ਆ, 2025। ਮੈਂ ਸਵੇਰੇ ਸਵੇਰੇ ਜਦੋਂ ਆਫਿਸ ਦੇ ਵਿੱਚ ਆ ਕੇ ਹਲੇ ਬੈਠਿਆ ਹੀ ਸੀ, ਤੇ ਜਿਹੜੀ ਫੋਨ ਦੀ ਘੰਟੀ ਆ ਉਹ ਲਗਾਤਾਰ ਵੱਜਣੀ ਸ਼ੁਰੂ ਹੋ ਗਈ। ਇੱਕ ਤੋਂ ਬਾਅਦ ਇੱਕ ਜਿਹੜੇ ਬ੍ਰੋਕਰ ਕਾਲ ਕਰਕੇ ਕਨਫਰਮ ਕਰ ਰਹੇ ਸੀ ਕਿ ਤੁਸੀਂ ਲੋਡ ਬੁੱਕ ਕੀਤਾ, ਤੇ ਮੈਂ ਇਹ ਸਮਝਣ 'ਚ ਮੈਨੂੰ ਦੇਰ ਨਹੀਂ ਲੱਗੀ ਕਿ ਬਹੁਤ ਵੱਡਾ ਇੱਕ ਸਕੈਮ ਜਿਹੜਾ ਉਹ ਚੱਲ ਰਿਹਾ। ਬੜੀ ਹੈਰਾਨੀ ਦੀ ਗੱਲ ਇਹ ਸੀ ਕਿ ਇੱਕ ਲੋਡ ਜਿਹੜਾ ਸਾਡੀ ਆਈਡੀ ਤੇ ਸਾਡੀ MC ਤੇ ਬੁੱਕ ਕੀਤਾ ਗਿਆ ਸੀ, ਉਹਦਾ ਜਿਹੜਾ ਟਰੱਕ ਦਾ, ਉਹ ਸਾਡੇ ਟਰੱਕ ਦਾ ਐਕਚੁਅਲ ਵਿਨ ਨੰਬਰ ਸੀ, ਟਰੱਕ ਦੀ ਫੋਟੋ ਵੀ ਐਕਚੁਅਲ ਸੀ, ਟਰੱਕ ਦੀ ਲਾਇਸੈਂਸ ਪਲੇਟ ਦੀ ਫੋਟੋ ਵੀ ਐਕਚੁਅਲ ਸੀ, ਪਰ ਉਹਦੇ 'ਚ ਜਿਹੜਾ ਉਹਨਾਂ ਨੇ CDL ਲਾਇਸੈਂਸ ਭੇਜਿਆ ਸੀ ਲੋਡ ਬੁੱਕ ਕਰਨ ਵੇਲੇ, ਉਹ ਕਿਸੇ ਫੇਕ ਜਿੱਦਾਂ ਲਾਇਸੈਂਸ ਸੀਗਾ। ਔਰ ਇੱਕ ਲੋਡ ਉਹਨਾਂ ਵੱਲੋਂ CRST ਦੇ ਨਾਲ ਬੁੱਕ ਕਰ ਲਿਆ ਗਿਆ ਸਾਡੀ MC ਦੇ ਅੰਡਰ, ਤੇ ਉਹ ਬੁੱਕ ਕਰਨ ਤੋਂ ਬਾਅਦ ਉਹਨਾਂ ਵੱਲੋਂ ਉਹ ਲੋਡ ਜਿਹੜਾ ਉਹ ਕਿਸੇ ਹੋਰ ਕੈਰੀਅਰ ਨੂੰ ਵੇਚ ਦਿੱਤਾ ਗਿਆ। ਉਹ ਮੇਰਾ ਕੈਰੀਅਰ ਵੇਅਰ ਹਾਊਸ ਪਹੁੰਚ ਗਿਆ ਲੋਡ ਕਰਨ ਲਈ, ਔਰ ਲੋਡ ਉਹਨੂੰ ਕਰਨ ਵੀ ਲੱਗ ਗਏ। ਔਰ ਸਾਨੂੰ ਇਨ ਦੀ ਮੀਨ ਟਾਈਮ ਇਹ ਪਤਾ ਲੱਗ ਗਿਆ, ਤੇ ਅਸੀਂ ਫਟਾਫਟ ਉਹਨਾਂ ਨੂੰ ਕਾਲ ਕਰਕੇ ਤੇ ਵੇਅਰ ਹਾਊਸ ਨੂੰ ਕਾਲ ਕੀਤੀ, ਬ੍ਰੋਕਰ ਨੂੰ ਕਾਲ ਕੀਤੀ, ਤੇ ਉਹ ਜਿਹੜਾ ਲੋਡ ਸੀ ਉਹ ਅਨਲੋਡ ਕਰਵਾਇਆ। ਤੇ ਮਸਲਾ ਇਹ ਸੀ ਵੀ ਉਲਟਾ ਉਹ ਸਾਡੇ, ਜੇ ਸਾਡੀ ਆਈਡੀ ਤੇ ਬੁੱਕ ਹੋਇਆ, ਮੁੜ ਕੇ ਕਲੇਸ਼ ਸਾਡੇ ਗੱਲ ਪੈ ਜਾਣਾ ਸੀ ਵੀ ਲੋਡ ਕਿੱਥੇ ਗਿਆ। ਔਰ ਇਸ ਤਰ੍ਹਾਂ ਦੇ ਜਿਹੜੇ ਬਹੁਤ ਅੱਜ ਕੱਲ੍ਹ ਸਕੈਮ
ਲਗਾਤਾਰ ਚੱਲ ਰਹੇ ਨੇ। ਔਰ ਅਸੀਂ ਜਦੋਂ ਇਹ ਸਭ ਕੁਝ ਹੋ ਰਿਹਾ ਸੀ ਤੇ ਅਸੀਂ ਫਟਾਫਟ ਜਿਹੜੀ ਜਿੰਨੇ ਵੀ ਸਾਡੇ ਕੰਟੈਕਟ ਸੀਗੇ ਉਹਨਾਂ ਸਾਰਿਆਂ ਨੂੰ ਅਸੀਂ ਈਮੇਲਸ ਕੀਤੀਆਂ ਸਕੈਮ ਅਲਰਟਸ ਦੀਆਂ, ਤੇ ਆਪਣੇ ਜਿਹੜੇ ਈਮੇਲਸ ਦੇ ਪਾਸਵਰਡ ਜਿਹੜੇ ਉਹ ਚੇਂਜ ਕੀਤੇ। ਤੇ ਇਹ ਇਹਦੇ ਚ ਕੀ ਆ ਵੀ ਤੁਸੀਂ ਜੇ ਸਤਰਕ ਰਹੋਗੇ ਤਾਂ ਤੁਸੀਂ ਬਚ ਜਾਓਗੇ, ਅਦਰਵਾਈਜ਼ ਕਿਤੇ ਨਾ ਕਿਤੇ ਤੁਸੀਂ ਧੋਖਾ ਖਾ ਜਾਓਗੇ। ਜਿਹੜੀ ਟਰਾਂਸਪੋਰਟੇਸ਼ਨ ਇੰਡਸਟਰੀ ਇਹਨਾਂ ਜਿਹੜੇ ਫਰਾਡ ਤੇ ਫਰੇਟ ਦੀ ਚੋਰੀ ਕਰਨ ਜਿਹੜੇ ਵਾਲੇ ਲੋਕ ਨੇ, ਇਹਨਾਂ ਵੱਲੋਂ ਤਕਰੀਬਨ 500 ਤੋਂ ਲੈ ਕੇ 700 ਮਿਲੀਅਨ ਡਾਲਰ ਦਾ ਨੁਕਸਾਨ ਹਰ ਸਾਲ ਹੁੰਦਾ। ਜੇ ਆਪਾਂ ਸਾਰੇ ਇਹਨਾਂ ਚੀਜ਼ਾਂ ਤੋਂ ਅਵੇਅਰ ਰਹੀਏ ਤੇ ਇੱਕ ਦੂਜੇ ਨੂੰ ਅਵੇਅਰ ਕਰਦੇ ਰਹੀਏ ਤਾਂ ਇਹਨਾਂ ਫਰਾਡਸ ਤੋਂ ਬਚਿਆ ਜਾ ਸਕਦਾ। ਚੁਕੰਨੇ ਰਹਿਣਾ ਬਹੁਤ ਜ਼ਰੂਰੀ ਆ। ਤੁਸੀਂ ਜਿਹੜੀ ਆਪਣੀ ਕੰਪਨੀ ਦੀ ਇਨਫੋਰਮੇਸ਼ਨ ਆ ਉਹ FMCSA ਦੀ ਵੈਬਸਾਈਟ ਦੇ ਉੱਪਰ ਉਹਨੂੰ ਚੈੱਕ ਕਰਿਆ ਕਰੋ ਕਿ ਤੁਹਾਡੀ ਇਨਫੋਰਮੇਸ਼ਨ ਜਾਂ ਤੁਹਾਡਾ ਐਡਰੈਸ ਜਾਂ ਤੁਹਾਡਾ ਫੋਨ ਨੰਬਰ ਕਿਤੇ ਕਿਸੇ ਨੇ ਚੇਂਜ ਤਾਂ ਨਹੀਂ ਕੀਤਾ ਗਿਆ, ਉਹਦੇ ਨਾਲ ਟੈਂਪਰ ਤਾਂ ਨਹੀਂ ਕੀਤਾ ਗਿਆ। ਜਿਹੜੀ ਆਪਣੀ ਈਮੇਲ ਆ ਉਹਦਾ ਉਸ ਨੂੰ ਜਿਹੜਾ FMCSA ਵੈਬਸਾਈਟ ਤੇ ਜਿਹੜੇ ਆਪਣੇ ਕੰਟੈਕਟ ਆ ਉਹਨੂੰ ਅਪਡੇਟ ਕਰਿਆ ਕਰੋ, ਚੈੱਕ ਕਰਦੇ ਰਿਹਾ ਕਰੋ। ਤੇ ਇਹ ਲਾਈਕ ਜਿਹੜਾ ਤੁਹਾਡਾ ਈਮੇਲ ਆ ਉਹਦਾ ਜਿਹੜਾ ਪਾਸਵਰਡ ਆ ਉਹਨੂੰ ਥੋੜੀ ਦੇਰ ਬਾਅਦ ਚੇਂਜ ਵੀ ਕਰਦੇ ਰਿਹਾ ਕਰੋ। ਔਰ ਸਭ ਤੋਂ ਜ਼ਰੂਰੀ ਆ ਜਿਹੜੇ ਫਿਸ਼ਿੰਗ ਈਮੇਲਸ ਤੁਹਾਨੂੰ ਆਉਂਦੇ ਨੇ, ਜਿਹੜੇ ਅੱਜ ਕੱਲ੍ਹ ਰੋਜ਼ ਹੀ ਆਮ ਜੀ ਗੱਲ ਆ, ਔਰ ਜ਼ਿਆਦਾਤਰ ਤਾਂ ਉਹ ਸਪੈਮ ਦੇ ਵਿੱਚ ਆਪਣੇ ਆਪ ਚਲੇ ਜਾਂਦੇ ਆ। ਪਰ ਕਈ ਵਾਰੀ ਕੀ ਹੁੰਦਾ ਉਹਨਾਂ ਈਮੇਲ ਹੀ ਇਦਾਂ ਦੀ ਹੁੰਦੀ ਆ ਵੀ ਉਹ ਤੁਹਾਨੂੰ ਲੱਗਦਾ ਹੈ ਕਿ ਜੈਨੂਅਨ ਆ, ਤੁਸੀਂ ਕਲਿੱਕ ਕਰ ਲੈਂਦੇ ਹੋ ਤੇ ਉਹਦੇ ਵਿੱਚ ਬੰਦਾ ਕਿਤੇ ਨਾ ਕਿਤੇ ਹੈਕ ਹੋ ਜਾਂਦਾ, ਮਾਰ ਖਾ ਜਾਂਦਾ। ਔਰ ਕਿਸੇ ਵੀ ਜਿੱਦਾਂ ਕੋਈ ਲਿੰਕ ਤੁਹਾਨੂੰ ਭੇਜਦਾ, ਚਾਹੇ ਤੁਸੀਂ ਲੋਡ ਵੀ ਬੁੱਕ ਕਰਦੇ ਹੋ, ਜੇ ਤੁਹਾਨੂੰ ਮਾੜਾ ਜਿਹਾ ਵੀ ਸ਼ੱਕ ਲੱਗਦਾ ਕਿ ਇਹ ਤੁਸੀਂ ਜੇ ਨਵੇਂ ਬੰਦੇ ਨਾਲ ਕੰਮ ਕਰਨ ਲੱਗੇ ਹੋ ਵੀ ਇਹ ਲਿੰਕ ਸ਼ੱਕੀ ਲੱਗਦਾ, ਤਾਂ ਉਸ ਲਿੰਕ ਨੂੰ, ਚਾਹੇ ਉਹ ਕੈਰੀਅਰ ਪੈਕਟ ਦਾ ਲਿੰਕ ਆ, ਚਾਹੇ ਉਹ ਲੋਡ ਕਨਫਰਮੇਸ਼ਨ ਦਾ ਲਿੰਕ ਆ, ਉਹਨੂੰ ਕਲਿੱਕ ਕਰਨ ਤੋਂ ਪਹਿਲਾਂ ਤੁਸੀਂ ਹੈਂਗ ਅਪ ਕਰੋ। ਤਾਂ ਤੁਸੀਂ ਉਸ ਕੰਪਨੀ ਨੂੰ ਕਾਲ ਕਰਕੇ ਕਨਫਰਮ ਕਰੋ ਕਿ ਇਹ ਲੋਡ ਤੁਹਾਡਾ ਹੀ ਆ, ਇਹ ਈਮੇਲ ਤੁਹਾਡਾ ਹੀ ਆ। ਤਾਂ ਇਹਨਾਂ ਜਿਹੜੇ ਜੇ ਆਪਾਂ ਇਸ ਤਰ੍ਹਾਂ ਦੇ ਚੈਕਸ ਐਂਡ ਬੈਲੈਂਸਿਸ ਕਰਦੇ ਰਹਾਂਗੇ ਤਾਂ ਆਪਾਂ ਸਕੈਮ ਤੋਂ ਬਚ ਸਕਦੇ ਹਾਂ। ਤੇ ਇੱਕ ਦੂਜੀ ਜਿਹੜੀ ਗੱਲ ਆ ਕਿ ਜਦੋਂ ਤੁਸੀਂ ਲੋਡ ਕਰ ਲੈਂਦੇ ਹੋ ਤਾਂ ਲੋਡ ਨੂੰ ਜਿਹੜਾ ਚੰਗੀ ਜਿਹੜਾ ਸੇਫ ਜਗ੍ਹਾ ਤੇ ਉਹਨੂੰ ਰੱਖਿਆ ਕਰੋ, ਪਾਰਕ ਕਰਿਆ ਕਰੋ, ਤਾਂ ਕਿ ਇਹ ਨਾ ਹੋਵੇ ਵੀ ਤੁਹਾਡਾ ਜਿਹੜਾ ਫਰੇਟ ਆ ਉਹ ਚੋਰੀ ਹੋ ਜਾਵੇ, ਜਾਂ ਤੁਹਾਡਾ ਬਾਅਦ ਚੋਂ ਜਿਹੜੇ ਅੱਜ ਕੱਲ੍ਹ ਬਹੁਤ ਐਕਟਿਵ ਲੋਡ ਨੇ, ਜਿਸ ਤਰ੍ਹਾਂ ਮਹਿੰਗੇ ਲੋਡ ਜਿੰਨੇ ਵੀ ਨੇ, ਕਈ ਵਾਰੀ ਉਹਨਾਂ ਦੇ ਪਿੱਛੇ ਉਹਨਾਂ ਦਾ ਕੋਈ ਬੰਦਾ ਰਲਿਆ ਹੁੰਦਾ, ਉਹ ਵਿੱਚ ਟਰੈਕਰ ਪਾ ਦਿੰਦੇ ਨੇ। ਤਾਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਚੁਕੰਨੇ ਰਹਿਣ ਦੀ ਲੋੜ ਆ। ਔਰ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਔਰ ਆਪਣੇ ਜਿੰਨੇ ਵੀ ਸਾਥੀ ਨੇ ਉਹਨਾਂ ਨੂੰ ਦੱਸਿਓ। ਔਰ ਸਤਰਕ ਰਹੋ, ਬੀ ਸੇਫ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।